Today we will start learning more two words. First one is was. Was means see. एक ਹੁੰਦਾ was जिसका मतलब है see. Second one is were, W-E-R-E, were, sun. Means was यूज ਹੁੰਦਾ है singular ਜਾਂ ਇੱਕ ਵਚਨ ਚੀਜ਼ ਦੇ ਨਾਲ। ਕੋਈ ਇੱਕ ਚੀਜ਼ ਦੀ ਜਦੋਂ ਅਸੀਂ ਗੱਲ ਕਰੀਏ ਜਾਂ ਵਨ ਪਰਸਨ ਦੀ ਕਹਿ ਲਓ ਤਾਂ ਅਸੀਂ ਵਾਸ ਲਗਾਉਂਦੇ ਹਾਂ। ਵਰ ਲਗਾਉਂਦੇ ਹਾਂ ਜਦੋਂ ਪਲੂਰਲਸ ਜਾਂ ਬਹੁਵਚਨ ਦੀ ਗੱਲ ਕਰੀਏ ਸੈਂਟੈਂਸ ਦੇ ਅੰਦਰ, ਉਦੋਂ ਅਸੀਂ ਵਰ ਲਗਾਉਂਦੇ ਹਾਂ। ਹੁਣ ਮੈਂ ਐਗਜ਼ਾਮਪਲਸ ਲਵਾਂਗੀ ਸੈਂਟੈਂਸ ਮੇਕਿੰਗ ਵਿੱਚ। ਵਾਸ, ਇਟ ਵਾਸ ਕੋਲਡ ਟੂਡੇ, ਅੱਜ ਠੰਡ ਸੀ। ਠੀਕ ਹੈ ਜੀ। ਹੋਰ ਦੇਖੋ ਵਾਸ ਦਾ ਆਪਾਂ ਕੀ ਲੈ ਸਕਦੇ ਹਾਂ, ਸ਼ੀ ਵਾਸ ਸੈਡ। ਹੋਰ ਕੀ ਕਹਿ ਸਕਦੇ ਹਾਂ, ਦ ਕਾਰ ਵਾਸ ਰੈਡ। ਸੋ ਇਹ ਆਪਾਂ ਵਾਸ ਦੇ ਨਾਲ ਬਣਾਏ ਨੇ। ਵਾਸ ਕੀ ਸ਼ੋ ਕਰ ਰਿਹਾ ਕਿ ਬੀਤੇ ਹੋਏ ਸਮੇਂ ਵਿੱਚ ਜਦੋਂ ਇੱਕ ਚੀਜ਼ ਦੀ ਗੱਲ ਕੀਤੀ ਗਈ ਹੈ ਕਿ ਉਹ ਕਿਹੋ ਜਿਹੀ ਸੀ, ਹੈ ਨਾ। ਜਿੱਦਾਂ ਕਿ ਇਟ ਵਾਸ ਕੋਲਡ ਟੂਡੇ, ਕਿ ਅੱਜ ਦਾ ਦਿਨ ਜਿਹੜਾ ਬੀਤ ਗਿਆ ਹੈ ਉਹ ਠੰਡਾ ਸੀ। ਤੇ ਸ਼ੀ ਵਾਸ ਸੈਡ, ਉਹ ਉਦਾਸ ਸੀ। ਦ ਕਾਰ ਵਾਸ ਰੈਡ, ਕਾਰ ਰੈਡ ਸੀ, ਲਾਲ ਰੰਗ ਦੀ ਸੀ। ਤੇ ਜੋ ਬੀਤ ਗਿਆ ਸਮਾਂ ਆਪਾਂ ਉਸ ਦੀ ਗੱਲ ਕੀਤੀ ਹੈ ਫॉर ਸਿੰਗੂਲਰਸ। ਠੀਕ ਹੈ ਜੀ। ਸਿੰਗੂਲਰ ਕਿਹੜੀ ਚੀਜ਼, ਸਬਜੈਕਟ। ਇੱਥੇ ਇਟ ਕਿਸੇ ਅੱਜ ਦੇ ਮੌਸਮ ਦੀ ਗੱਲ ਕੀਤੀ ਹੈ। ਸ਼ੀ ਉਸ ਲੜਕੀ ਜਾਂ ਔਰਤ ਦੀ ਗੱਲ ਕੀਤੀ ਹੈ। ਦ ਕਾਰ, ਇੱਥੇ ਆਪਾਂ ਕਾਰ ਇੱਕ ਆਬਜੈਕਟ ਦੀ ਗੱਲ ਕੀਤੀ ਹੈ। ਤਾਂ ਆਪਾਂ ਨੂੰ ਪਤਾ ਹੀ ਹੈ ਸੈਂਟੈਂਸ ਮੇਕਿੰਗ ਵਿੱਚ ਪਹਿਲਾਂ ਸਬਜੈਕਟ ਫਸਟ ਨੰਬਰ ਤੇ, ਸੈਕਿੰਡ ਨੰਬਰ ਤੇ ਅਸੀਂ ਲਗਾਉਂਦੇ ਹਾਂ ਜੀ, ਹਾਂਜੀ ਕੀ ਲਗਾਇਆ, ਵਾਸ। ਫਿਰ ਥਰਡ ਨੰਬਰ ਤੇ ਅਸੀਂ ਲਗਾਇਆ ਜੀ ਆਬਜੈਕਟ। ਇਸ ਦੇ ਨਾਲ ਸਾਡਾ ਬਣ ਗਿਆ ਸੈਂਟੈਂਸ। ਇਸ ਸੈਂਟੈਂਸ ਦਾ ਫਾਰਮੈਟ ਵੀ ਹੋ ਗਿਆ ਤੇ ਇਸ ਦੇ ਵਿੱਚ ਨਾਲ ਤੁਹਾਨੂੰ ਵਾਸ ਦੱਸਦਾ ਸੀ ਕਿ ਇਹ ਸਿੰਗੂਲਰ ਸਬਜੈਕਟ, ਇਹ ਸਬਜੈਕਟ ਹੈ ਨਾ, ਇਹ ਜਿਹੜਾ ਸਰਕਲ ਦੇ ਵਿੱਚ ਆਪਾਂ ਪਾਇਆ ਸਬਜੈਕਟ, ਆਪਾਂ ਸਰਕਲ 'ਚ ਪਾਇਆ। ਵਾਸ ਨੂੰ ਆਪਾਂ ਅੰਡਰਲਾਈਨ ਕੀਤਾ ਸੀ। ਥਰਡ ਇਜ਼ ਆਬਜੈਕਟ। ਠੀਕ ਹੈ, ਇਹ ਵਾਲੇ ਸਾਰੇ ਆਬਜੈਕਟ ਹੈ ਜੋ ਉਹਨੂੰ ਛੱਡ ਕੇ, ਸਬਜੈਕਟ ਤੇ ਵਾਸ ਨੂੰ ਛੱਡ ਕੇ। ਹੁਣ ਐਕਚੁਅਲ ਵਿੱਚ ਕੀ ਹੈ, ਜਿੱਥੇ ਵਾਸ ਹੈ ਇਟ ਇਜ਼ ਕਾਲਡ ਵਰਬ। ਇਹ ਵਰਬ ਦਾ ਕੰਮ ਕਰ ਰਹੀ ਹੈ, ਮੇਨ ਵਰਬ ਦਾ। ਇਸ ਦੇ ਨਾਲ ਕੋਈ ਹੋਰ ਅਦਰ ਵਰਬ ਨਹੀਂ ਹੈ, ਤਾਂ ਇਹ ਮੇਨ ਵਰਬ ਹੈ। ਤਾਂ ਮੇਨ ਵਰਬ ਦੇ ਹੋਣ ਦੇ ਕਾਰਨ ਇਹ ਵਾਸ ਸੀ ਦੀ ਗੱਲ ਕੀਤੀ ਗਈ ਹੈ। ਇਟ ਮੀਨਸ ਇਹ ਕੀ ਹੋ ਗਿਆ, ਕਿਹੜਾ ਟੈਂਸ ਹੋ ਗਿਆ, ਸਿੰਪਲ ਪਾਸਟ ਟੈਂਸ। ਇਸ ਟੈਂਸ ਦੇ ਅੰਦਰ ਇਹ ਦੱਸਿਆ ਜਾਂਦਾ ਹੈ ਕਿ ਕੋਈ ਚੀਜ਼ ਕਿਸ ਤਰ੍ਹਾਂ ਦੀ ਸੀ। ਹਾਊ ਵਾਸ, ਕਿਵੇਂ ਦੀ ਸੀ, ਉਹਦੀ ਹਾਲਤ, ਉਹਦਾ ਸਟੇਟਸ। ਠੀਕ ਹੈ ਜੀ। ਤੇ ਸੈਕਿੰਡ ਆਪਾਂ ਯੂਜ਼ ਕੀਤਾ ਸੀ ਵਰਡ ਇੱਥੇ ਵਰ। ਵਰ ਮੀਨਸ ਸਨ। ਇਸ ਨੂੰ ਲੈ ਕੇ ਆਪਾਂ ਸੈਂਟੈਂਸ ਬਣਾਈਏ। ਦ ਚਿਲਡਰਨ ਵਰ ਹੈਪੀ, ਬੱਚੇ ਖੁਸ਼ ਸਨ। ਦ ਡੌਗਸ ਵਰ ਐਕਟਿਵ, ਡੌਗਸ ਕਿੱਦਾਂ ਦੇ ਸਨ, ਬਹੁਤ ਹੀ ਐਕਟਿਵ। ਹੁਣ ਵਰ ਕਿਉਂ ਯੂਜ਼ ਹੋਇਆ, ਜਾਂ ਵਾਸ ਯੂਜ਼ ਹੋਣਾ ਸੀ ਜਾਂ ਵਰ, ਕਿਉਂਕਿ ਪਾਸਟ ਦੀ ਬੀਤੇ ਹੋਏ ਸਮੇਂ ਦੀ ਗੱਲ ਕੀਤੀ ਹੈ। ਤਾਂ ਬੀਤੇ ਹੋਏ ਸਮੇਂ ਦੀ ਗੱਲ ਕਰਨ ਕਰਕੇ ਇਹ ਸਿੰਪਲ ਪਾਸਟ ਟੈਂਸ ਕਹਾਉਂਦਾ ਹੈ। ਤਾਂ ਬੀਤਾ ਹੋਇਆ ਸਮਾਂ ਵਾਸ ਜਾਂ ਵਰ ਯੂਜ਼ ਕਰਦਾ। ਠੀਕ ਹੈ ਨਾ। ਇਸ ਤੋਂ ਪਹਿਲਾਂ ਆਪਾਂ ਸਿੱਖਿਆ ਸੀ ਇਜ਼ ਐਮ ਆਰ। ਇਜ਼ ਐਮ ਆਰ ਕਿਸ ਦੀ ਗੱਲ ਕਰਦਾ ਸੀ, ਪ੍ਰੈਜ਼ੈਂਟ ਟੈਂਸ ਦੀ। ਠੀਕ ਹੈ ਜੀ। ਤੇ ਵਾਸ ਵਰ ਕਿਸ ਦੀ ਗੱਲ ਕਰਦਾ ਹੈ, ਵਾਸ ਵਰ ਗੱਲ ਕਰਦਾ ਹੈ ਪਾਸਟ ਟੈਂਸ ਦੀ। ਸੋ ਜਿਸ ਸੈਂਟੈਂਸ ਦੇ ਅੰਦਰ ਇਜ਼ ਐਮ ਆਰ ਮੇਨ ਵਰਬ ਹੋਏਗਾ ਤੇ ਹੋਰ ਕੋਈ ਵਰਬ ਉਸ ਦੇ ਇਲਾਵਾ ਨਹੀਂ ਹੋਏਗੀ ਤਾਂ ਉਹ ਸਿੰਪਲ ਪ੍ਰੈਜ਼ੈਂਟ ਟੈਂਸ ਹੋਏਗਾ। ਤੇ ਜਿਸ ਸੈਂਟੈਂਸ ਦੇ ਅੰਦਰ ਵਾਸ ਵਰ ਯੂਜ਼ ਹੋਏਗਾ ਤੇ ਅਦਰ ਕੋਈ ਹੋਰ ਮੇਨ ਵਰਬ ਨਹੀਂ ਹੋਏਗੀ, ਉਹ ਸਿੰਪਲ ਪਾਸਟ ਟੈਂਸ ਹੋਏਗਾ। ਓਕੇ ਜੀ, ਥੈਂਕ ਯੂ।